बिस्मिल्लाहिर्रहमानिर्रहीम अस्सलाम वालेकुम पीटीवी दी लाइव ट्रांसमिशन अज दा मेहमान दे विच तानू सब नू खुशामदीद वेलकम ते जी आया नू मैं ताड़ी अपनी मेज़बान सोनिया शेख ते प्रोग्राम विच मेरे नाल मौजूद ने मेरे साथी एंकर अली उस्मान बाजवा जी बिल्कुल अली उस्मान बाजवा मैं ते ताड़ा अपना पसंदीदा प्रोग्राम अज दा मेहमान दे विच असी अज फिर ले आए हां ताड़े वास्ते अज दे मेहमान दे विच नवें परो ने जिन्हां दा तारुफ करान तो पहले मैं बहुत सारियां गल्लां करना चाहवांगी अज असी तुहानू मिलवावांगे एक सूफी स्कॉलर दे नाल हमेशा दी तरह उस तो बाद असी गल्लां बातां करांगे स्पोर्ट्स दे हवाले नाल इहदे नाल नाल सूफीज़म दीआं रिमज़ां शामिल करांगे फिर मिलवावांगे तुहानू एक माहिर ब्यूटीशियन दे नाल ते फिर असी सुनांगे शायरी ए सारे मेहमानों का तो मिलान तो पहले तो उन्होंने तारुफ कराने तो पहले मैं साझी करनी चला अज की चंगी गल तो अज की चंगी गल की है जनाब अज की चंगी गल ए वे कि दोस्तों कभी तुम गौर किया कि सजदा किड्डी वड्डी ताकत है सिर असी जमीन पर रखने लेकिन उस सिर जो असी जमीन पर रखने तो उस सजदे दे विच मंगी हुई दुआ आसमान ते अर्श ते गूंजती है ऐसे लिए जिन्ना हो सके सजदा शुक्र बजा लाओ ताकि ताड़ी जिंदगी दे विच जिन्नियां भी नेमतां ने रब दियां दित्तियां हुईयां जिन्नियां भी रहमतां ने उन्हां विच वादा हो जाए ते वापस आने अपने प्रोग्राम दे विच ते शुरुआत ते तारुफ करानी अपनी पहली मेहमान दा जिहड़ी स्टूडियो च इस टाइम साढ़े नाल मौजूद ने साढ़े नाल प्रोग्राम विच मौजूद ने समन राशिद जिहड़ी माहिर फैशन डिजाइनर भी ने इहदे नाल नाल ब्यूटी कंसल्टेंट भी ने अस्सलाम वालेकुम समन ते प्रोग्राम विच तुहानू जी आयां नूं वालेकुम असलाम थोड़ा बहुत शुक्रिया कि तुसी मैनू आज मौका दिता है कि मैं इतने शानदार पीटीवी दे इस प्रोग्राम विच बैठा और अपनी जुबान विच गल करा मैनू बड़ा अच्छा लग्या क्योंकि असी देखिया कि डिफरेंट प्रोग्राम्स विच लोग पंजाबी विच भी गल कर रहे होंगे ने इंग्लिश में भी कर रहे होंगे ने लेकिन ज़्यादातर प्रोग्राम साढ़े जो चलते पे ने अजकल उर्दू जुबान पर मैं बड़ी खुशी है अज मैनू मौका मिले कि मैं अपने अल्फाज शेयर करांगी अपनी मादरी जुबान च बिल्कुल असी बहुत सारिया गल्लां हाले तुहाडे कोल पुछनियां ने लेकिन शुरुआत तो असी गल करने आ तुहाडे अपने बारे च कि तुसी कित्थों शुरुआत कीती ते केड़ी केड़ी एजुकेशन कह लो तुसी हासिल कीती या केड़े कोर्स कीते डिजाइनर वास्ते ते दे नाल नाल कंसल्टेंट बनने वास्ते ऐ सानू भी ते अपने नाजरीन नूं भी दसदे चलो बहुत लंबी कहानी सी बहुत कुछ इकट्ठा मैं करदी पई सां अपनी कॉलेज लाइफ विच स्कूल लाइफ विच मैं बहुत ज़्यादा कोकरिकुलर एक्टिविटीज विच इन सां फिर मैनू बड़ा मौका मिलिया कि मैं कुछ नए नए मिलाद ऑर्गेनाइज करा फंक्शंस ऑर्गेनाइज करा तो इवेंट मैनेजमेंट मैं सीखिया अपने दौरान पढ़ाई अच्छा। अपने स्कूल विच अपने कॉलेज विच ते फिर मेरा इंटरेस्ट बहुत ज़्यादा फैशन दी तरफ सी बट तानू पता है कि जेड़े वालदैन होंदे ने वो कुछ और सोच रहे होंदे ने मेरे वालदैन ने मैनू कहा कि तू पहले वो कर ले जो असी चाहते हैं तू पहले इकनोमिक्स पढ़ लै जर्नलिज्म पढ़ लै उस तो बाद फिर तू सानू दसी कि तू कर दिखाया फिर जो तू कहेंगी ना असी वो करांगे अच्छा। तो मैं कीता फिर मेरा एडमिशन गवर्नमेंट कॉलेज हुआ और मैं उत्थे अपना ग्रेजुएशन कंप्लीट किया इकनोमिक्स और जर्नलिज्म ऑप्शनल मैं पर्शियन रखी और उस दौरान मैं वेखा कर दी सा कि जो मैं बाहर निकलना तो चूंकि मेरे अंदर फैशन की बड़ी वो एक चाह सी कि मैं फैशन डिजाइनर बना मैं एक काम सीखा मैं पढ़ाई करा मैं वेख्या एक बाबा जी एक साइकिल के उत्ते ना पाजेबा का बड़ा फैशन सी अच्छा। पाजेबा हथ दियाँ बनिया हुई लैके खिलौते होंगे सन मैं रोज़ उन्होंने को पाजेबा खरीदनी आके पानिया भी तो सहेलियां भी गिफ्ट करनी एक दिन मेरी माँ ने मैनू कहा कि मेरे को किताबं पईया हुई ने बहुत अच्छे आर्टिस्ट सन अपने जमाने उन्होंने मैंने कहा किताबा फड़ अच्छा। सिख किवें बनाई दियां ने ते तैनू बड़ा शौक है फैशन डिजाइनिंग दा पढ़ाई दे नाल नाल कदी टाइम मिले ते इस हॉबी नू अपना लै वो चंगी मैं हॉबी अपनाई कि वो मेरा काम ही बन गया पहले अच्छा। ते मैं बना बना के लोगों नू गिफ्ट कर दी सा फिर मैंने मेरिया सहेलियां ने कहा तू पागल है तू चीज़ा बेचिया कर मतलब पॉकेट मनी बन जाती है तो पहले तो मैं घर वालिया को छुप छुप के बनाया और फिर मैं छुप छुप के अपने कॉलेज बेचनिया शुरू कर दतियाँ अच्छा बतानी मैं इस वास्ते नहीं सा कि लोग उस वक्त इन्ने ब्रॉड माइंडेड नहीं सन सही वो कुछ भी कह सकते सन कि कमाइयां च पै गई है पढ़ाई नहीं कर दी और मैं इन्हां सारिया तानिया तो बचन लई मैं छुप छुप के बनाना शुरू किया और फिर मैं अपने कॉलेज जो मेरा फ्री टाइम होंदा सी उहदे विच मैं कैफे जाना अपनी ज्वेलरी रखनी और ज्वेलरी सारी सेल हो जानी अच्छा। और मेरी एक अच्छी खासी पॉकेट मनी बन जानी फिर चल सो चल प्रोसेस शुरू होया उस तो बाद मैंने पता चला मेरे कॉलेज स्टॉल लगते पे ने मैंने उत्थे स्टॉल ले लेता और उत्थे डिस्प्ले लगाया मीडिया आया मीडिया ने बड़ा अच्छा कवर किया
ਫਿਰ ਉੱਥੋਂ ਹੀ ਮੈਨੂੰ ਕਿਸੇ ਪ੍ਰੋਫੈਸਰ ਨੇ ਕਿਹਾ ਲਾਹੌਰ ਕਾਲਜ ਤੇ ਕਨੇਡ ਕਾਲਜ ਮੇ ਵੀ ਲੱਗਦੀਆਂ ਨੇ ਐਗਜ਼ੀਬਿਸ਼ਨ ਤੇ ਤੂੰ ਮੈਨੂੰ ਰਜੂ ਕਰੀ ਮੈਂ ਤੇਰਾ ਉੱਥੇ ਵੀ ਸਟਾਲ ਲਵਾਂਗਾ ਤੇਰਾ ਕੰਮ ਬੜਾ ਖੂਬਸੂਰਤ ਹੈ ਸਹੀ ਚੱਲ ਸੋ ਚੱਲ ਇਥੋਂ ਐਗਜ਼ੀਬਿਸ਼ਨ ਦੀ ਕਹਾਣੀ ਸ਼ੁਰੂ ਹੋਈ ਨਾਲੇ ਕੋਕਰੀਕੂਲਰ ਐਕਟੀਵਿਟੀਜ਼ ਇਵੈਂਟ ਮੈਨੇਜਮੈਂਟ ਵੀ ਚੱਲ ਰਹੀ ਸੀ ਜਦੋਂ ਪੜ੍ਹਾਈ ਕੰਪਲੀਟ ਹੋ ਗਈ ਤੇ ਫਿਰ ਮੈਂ ਆਪਣੀ ਵਾਲਦਾ ਨੂੰ ਕਿਹਾ ਕਿ ਹੁਣ ਤੇ ਮੇਰੀ ਪੜ੍ਹਾਈ ਕੰਪਲੀਟ ਹੋ ਗਈ ਹੈ ਹੁਣ ਮੈਨੂੰ ਤੁਸੀਂ ਫੈਸ਼ਨ ਡਿਜ਼ਾਈਨਿੰਗ ਵਿੱਚ ਐਡਮਿਸ਼ਨ ਲੈ ਦਿਓ ਉਹਨਾਂ ਨੇ ਕਿਹਾ ਪਰ ਕੁਝ ਅਰਨਿੰਗ ਵੀ ਤੇ ਕਰਨਾ ਨਾਲ ਨਾਲ ਤੋਂ ਅੱਲਾ ਦਾ ਕਰਮ ਇਹ ਹੋਇਆ ਕਿ ਨਾਲ ਹੀ ਮੈਨੂੰ ਇੱਕ ਰੇਡੀਓ 'ਚ ਕੰਮ ਮਿਲ ਗਿਆ ਰੇਡੀਓ ਤੋਂ ਇੰਨੀ ਇਨਕਮ ਨਹੀਂ ਆਉਂਦੀ ਸੀ ਲੇਕਿਨ ਇਹ ਹੋ ਗਿਆ ਕਿ ਰੇਡੀਓ ਦੀ ਵਜ੍ਹਾ ਤੋਂ ਕਾਫੀ ਇਨਕਮ ਆ ਜਾਂਦੀ ਸੀ ਹੋਸਟਿੰਗ ਲੱਭ ਜਾਂਦੀ ਸੀ ਇਵੈਂਟਸ ਜਾਣਾ ਹੋਸਟਿੰਗ ਕਰਨਾ ਅਤੇ ਅਰਨਿੰਗ ਹੋ ਜਾਂਦੀ ਸੀ ਹੁਣ ਇਹ ਇਤਨੀ ਸਾਰੀ ਚੀਜ਼ਾਂ ਇਕੱਠੀਆਂ ਚੱਲ ਰਹੀਆਂ ਸਨ ਔਰ ਇੱਕ ਆਪਣੇ ਅੰਦਰ ਇੱਕ ਜਜ਼ਬਾ ਜਿਹੜਾ ਆਉਂਦਾ ਨਾ ਕਿ ਕਿਸੇ ਦੇ ਵਾਸਤੇ ਕੁਝ ਅੱਛਾ ਕਰਨਾ ਹੈ ਲੋਕਾਂ ਦੀ ਸਕਿੱਲ ਨੂੰ ਇਨਹਾਂਸ ਕਰਨਾ ਹੈ ਤਾਂ ਫਿਰ ਮੈਂ ਇੱਕ ਛੋਟੀ ਜਿਹੀ ਟਰੱਸਟ ਬਣਾਈ ਉਹਦਾ ਨਾਮ ਮੈਂ ਰੱਖਿਆ ਟੈਲੈਂਟ ਪ੍ਰਮੋਸ਼ਨ ਟਰੱਸਟ ਉਹਦੇ ਵਿੱਚ ਮੈਨੂੰ ਬਹੁਤ ਸਾਰੇ ਲੋਕਾਂ ਨੇ ਮਦਦ ਕੀਤੀ ਨਇਆ ਟੈਲੈਂਟ ਦੇਣ ਵਿੱਚ ਅਤੇ ਤੁਹਾਡੇ ਵਰਗੇ ਦੋਸਤਿਆਂ ਨੇ ਉਹਨਾਂ ਨੂੰ ਬੜਾ ਫਰੋਗ ਦਿੱਤਾ ਪ੍ਰਮੋਟ ਕੀਤਾ ਔਰ ਉਸ ਤੋਂ ਬਾਅਦ ਮੈਨੂੰ ਲੱਗਿਆ ਕਿ ਜਦੋਂ ਮੇਰਾ ਫੈਸ਼ਨ ਡਿਜ਼ਾਈਨਿੰਗ ਕੰਪਲੀਟ ਹੋਇਆ ਤਾਂ ਮੈਂ ਉਸ ਵਕਤ ਮੀਡੀਆ 'ਚ ਐਜ਼ ਅ ਜਰਨਲਿਸਟ ਵੀ ਕੰਮ ਕਰ ਰਹੀ ਸਾਂ ਔਰ ਐਜ਼ ਏ ਫੈਸ਼ਨ ਹੈੱਡ ਵੀ ਕੰਮ ਕਰ ਰਹੀ ਸਾਂ ਮੈਂ 92 ਚੈਨਲ 'ਚ ਇੱਕ ਬਹੁਤ ਬੜਾ ਅਦਾਰਾ ਮੈਂ ਬੜੇ ਬੜੇ ਚੈਨਲਸ 'ਚ ਕੰਮ ਕੀਤਾ ਅਤੇ ਇਸ ਇੱਕ ਬੜੇ ਅਦਾਰੇ 'ਚ ਜਦੋਂ ਮੈਂ ਕੰਮ ਕੀਤਾ ਅਤੇ ਜਰਨਲਿਜ਼ਮ 'ਚ ਉੱਠ ਕੇ ਮੈਂ ਇੱਕਦਮ ਸੇ ਫੈਸ਼ਨ ਡਿਜ਼ਾਈਨਰ ਉੱਥੇ ਮੈਂ ਸਿਲੈਕਟ ਹੋਈ ਔਰ ਮੈਂ ਹੈੱਡ ਹੋ ਗਈ ਡਿਪਾਰਟਮੈਂਟ ਦੀ ਤਾਂ ਜਦੋਂ ਮੈਂ ਉੱਥੇ ਹੈੱਡ ਹੋਈ ਤਾਂ ਫਿਰ ਮੈਨੂੰ ਪਤਾ ਚੱਲਾ ਕਿ ਅਮਰੀਕਾ 'ਚ ਲੋਕ ਐਜ਼ ਏ ਇਮੇਜ ਕੰਸਲਟੈਂਟ ਕੰਮ ਕਰਦੇ ਨੇ ਇਸ ਤਰ੍ਹਾਂ ਤੇ ਅਸੀਂ ਤੁਹਾਡੀ ਜਿਹੜੀ ਜਰਨੀ ਉਹ ਬਹੁਤ ਬੜੀ ਲੰਮੀ ਹੈ ਔਰ ਉਹਦੇ 'ਚ ਬਹੁਤ ਜ਼ਿਆਦਾ ਕਾਮਯਾਬੀਆਂ ਵੀ ਨੇ ਉਹ ਤੇ ਅਸੀਂ ਸੁਣਦੇ ਰਹਾਂਗੇ ਤੇ ਪ੍ਰੋਗਰਾਮ ਮੁੱਕ ਜਾਏਗਾ ਤੇ ਫਿਰ ਸਾਡੇ ਕੋਲ ਤੇ ਬੱਚੇ ਕੁਝ ਨਾ ਪੁੱਛਣ ਲਈ ਹੈ ਨਾ ਤੇ ਇਸ ਲਈ ਮੈਂ ਚਾਹ ਰਿਹਾ ਕਿ ਥੋੜ੍ਹਾ ਜਿਹਾ ਤੁਹਾਡੀ ਮੌਜੂਦਗੀ ਤੋਂ ਫਾਇਦਾ ਚੁੱਕਦੇ ਹੋਏ ਅਗਰ ਤੁਹਾਨੂੰ ਅਸੀਂ ਪੁੱਛ ਸਕੀਏ ਲਾਹੌਰ ਨੂੰ ਫੈਸ਼ਨ ਦਾ ਹੱਬ ਮੰਨਿਆ ਜਾਂਦਾ ਔਰ ਅੱਜ ਕੱਲ੍ਹ ਸ਼ਾਦੀਆਂ ਦਾ ਸੀਜ਼ਨ ਵੀ ਚੱਲਦਾ ਪਿਆ ਸਾਡੇ ਵਿਆਹ ਸ਼ਾਦੀਆਂ 'ਤੇ ਜਿਸ ਜਿਸ ਤਰ੍ਹਾਂ ਦੇ ਫੈਸ਼ਨ ਹੁੰਦੇ ਨੇ ਉਹ ਸਾਰੇ ਅਸੀਂ ਜਾਣਦੇ ਹਾਂ ਮੁਖਤਲਿਫ ਕੈਟੇਗਰੀਜ਼ ਦੀਆਂ ਸ਼ਾਦੀਆਂ ਹੁੰਦੀਆਂ ਨੇ ਔਰ ਮੁਖਤਲਿਫ ਤਰ੍ਹਾਂ ਦਾ ਫੈਸ਼ਨ ਉਹਦੇ ਵਿੱਚ ਨਜ਼ਰ ਆਉਂਦਾ 2021 ਦੇ ਵਿੱਚ ਠੀਕ ਹੈ ਕੋਵਿਡ ਦੇ ਕੁਝ ਸਿਲਸਿਲੇ ਹੈ ਨੇ ਕੁਝ ਮਸਾਇਲ ਨੇ ਲੇਕਿਨ ਛੋਟੀ ਪਾਰਟੀ ਗੈਦਰਿੰਗ ਔਰ ਇਸ ਤਰ੍ਹਾਂ ਦੀਆਂ ਚੀਜ਼ਾਂ ਚੱਲ ਰਹੀਆਂ ਨੇ ਸ਼ਾਦੀਆਂ ਦਾ ਸੀਜ਼ਨ ਵੀ ਹੈ ਵੇ ਅੱਜ ਕੱਲ੍ਹ ਕੀ ਫੈਸ਼ਨ ਨੇ ਕਿਹੜੇ ਕੱਟਸ ਨੇ ਕਦੀ ਕਮੀਜ਼ਾਂ ਸ਼ਾਰਟ ਹੋ ਜਾਂਦੀਆਂ ਨੇ ਕਦੀ ਲੌਂਗ ਹੋ ਜਾਂਦੀਆਂ ਨੇ ਇਸ ਤਰ੍ਹਾਂ ਮੁਖਤਲਿਫ ਸਾਲਾਂ 'ਚ ਮੁਖਤਲਿਫ ਕੋਈ ਨਾ ਕੋਈ ਫੈਸ਼ਨ ਚੱਲ ਹੀ ਰਿਹਾ ਹੁੰਦਾ ਇਸ ਸਾਲ ਦੇ ਵਿੱਚ ਅਗਰ ਤੁਸੀਂ ਥੋੜ੍ਹਾ ਗਾਈਡ ਕਰ ਸਕੋ ਬੱਚੀਆਂ ਵੇਖ ਰਹੀਆਂ ਹੋਣਗੀਆਂ ਟੀਵੀ 'ਤੇ ਮੁੰਡੇ ਵੀ ਵੇਖ ਰਹੇ ਹੋਣਗੇ ਔਰ ਖਵਾਤੀਨ ਵੀ ਵੇਖ ਰਹੀਆਂ ਹੋਣਗੀਆਂ ਤੋ ਅਗਰ ਉਹ ਨਵੇਂ ਕੱਪੜੇ ਬਣਵਾਉਣਾ ਚਾਹ ਰਹੀਆਂ ਨੇ ਕੋਈ ਇਵੈਂਟ ਜਿਹੜਾ ਹੈ ਉਹਨੂੰ ਅਟੈਂਡ ਕਰਨਾ ਚਾਹ ਰਹੀਆਂ ਨੇ ਤਾਂ ਕੀ ਫੈਸ਼ਨ ਦੀ ਦੁਨੀਆ 'ਚ ਚੱਲ ਰਿਹਾ ਦੇਖੋ ਸਭ ਤੋਂ ਪਹਿਲੇ ਤਾਂ ਮੈਂ ਐਸ ਇਮੇਜ ਕੰਸਲਟੈਂਟ ਗੱਲ ਕਰਨਾ ਚਾਹਾਂਗੀ ਕਿਉਂਕਿ ਯੂਥ ਵੇਖ ਰਹੀ ਹੈ ਤੁਹਾਡੀ ਵਸਾਤਤ ਤੋਂ ਚੰਗਾ ਹੈ ਕਿ ਇੱਕ ਅੱਛਾ ਪੈਗਾਮ ਪਹੁੰਚ ਜਾਏ ਅੱਜ ਕੱਲ੍ਹ ਲੋਕ ਟ੍ਰੈਂਡਸ ਔਰ ਕੱਟਸ ਨੂੰ ਬੜਾ ਫੋਕਸ ਕਰਦੇ ਨੇ ਉੱਥੇ ਉਹ ਭੁੱਲ ਜਾਂਦੇ ਨੇ ਕਿ ਸ਼ਖਸੀਅਤ 'ਚ ਉਹ ਟ੍ਰੈਂਡ ਉਹ ਜੋ ਫੋਲੋ ਕਰ ਰਹੇ ਨੇ ਉਹ ਸੂਟ ਕਰੇਗਾ ਵੀ ਕਿ ਨਹੀਂ ਤੁਸੀਂ ਜ਼ਰੂਰ ਟ੍ਰੈਂਡਸ ਦੀ ਤਰਫ ਜਾਓ ਤੁਸੀਂ ਜ਼ਰੂਰ ਵੇਖੋ ਮਗਰ ਤੁਹਾਡਾ ਫੋਕਸ ਇਹ ਹੋਣਾ ਚਾਹੀਦਾ ਜਿਵੇਂ ਅੱਜ ਕੱਲ੍ਹ ਤੁਸੀਂ ਟ੍ਰੈਂਡ ਦੀ ਗੱਲ ਕੀਤੀ ਅੱਜ ਕੱਲ੍ਹ ਨੋਰਮਲ ਲੈਂਥ ਕਮੀਜ਼ਾਂ ਦੀ ਆ ਗਈ ਹੋਈ ਹੈ ਇਸ ਸਾਲ ਤੁਹਾਨੂੰ ਔਰ 2022 'ਚ ਵੀ ਕਿਉਂਕਿ ਆਉਣ ਵਾਲਾ ਨਿਆ ਸਾਲ ਤੁਸੀਂ ਵੇਖੋਗੇ ਕਿ ਦਰਮਿਆਨੇ ਸਾਈਜ਼ ਦੀ ਨੋਰਮਲ ਲੈਂਥ ਦੀ ਜਿਹੜੀ ਕਮੀਜ਼ਾਂ ਨੇ ਉਹ ਬਹੁਤ ਜ਼ਿਆਦਾ ਇਨ ਹੋ ਜਾਣਗੀਆਂ ਲੇਕਿਨ ਜਿਵੇਂ ਹੀ ਤੁਸੀਂ ਕਿਸੇ ਕਲਾਸਿਕ ਇਵੈਂਟ ਦੀ ਤਰਫ ਆ ਜਾਓ ਜਾਂ ਵੈਡਿੰਗ ਸੈਰੇਮਨੀਜ਼ ਦੀ ਤਰਫ ਆ ਜਾਓ ਤੇ ਉਹਦੇ ਵਿੱਚ ਤੁਹਾਨੂੰ ਫਾਰਮਲ ਵੇਅਰ 'ਚ ਪਾਰਟੀ ਵੇਅਰ 'ਚ ਲੌਂਗ ਲੈਂਥ ਦੇ ਜਿਹੜੇ ਕੱਪੜੇ ਨੇ ਉਹ ਬੜੇ ਵੇਖਣ ਨੂੰ ਮਿਲਣਗੇ ਤੇ ਇਹ ਟ੍ਰੈਂਡ ਤੇ ਇੱਕ ਸੈੱਟ ਹੋ ਗਿਆ ਲੇਕਿਨ ਦਾ ਥਿੰਗ ਇਜ਼ ਕਿ ਜਦੋਂ ਸਾਡੀ ਕੁੜੀਆਂ ਉਸ ਫੈਸ਼ਨ ਨੂੰ ਫੋਲੋ ਕਰਨ ਲੱਗਣ ਤਾਂ ਪਲੀਜ਼ ਉਹ ਇਹ ਜ਼ਰੂਰ ਵੇਖ ਲੈਣ ਕਿ ਆਇਆ ਉਹਨਾਂ ਦੀ ਸ਼ਖਸੀਅਤ 'ਚ ਉਹ ਟ੍ਰੈਂਡ ਜਾਂਦਾ ਹੈ ਕਿ ਨਹੀਂ ਜਾਂਦਾ ਉਹ ਸੂਟ ਕਰੇਗਾ ਤੁਹਾਡਾ ਆਪਣਾ ਇੱਕ ਇਮੇਜ ਆਉਂਦਾ ਹੈ ਤੁਹਾਡਾ ਆਪਣਾ ਇੱਕ ਸਟਾਈਲ ਆਉਂਦਾ ਹੈ ਤੁਹਾਨੂੰ ਉਹ ਕੈਰੀ ਕਰਨਾ ਆਉਂਦਾ ਹੈ ਅੱਜ ਤੁਸੀਂ ਇਹਨੂੰ ਕੈਰੀ ਕੀਤਾ ਹੋਇਆ ਬੜੇ ਅੱਛੇ ਅੰਦਾਜ਼ 'ਚ ਅਤੇ ਇਹ ਤੁਹਾਡਾ ਇੱਕ ਅੱਛੀ ਗੱਲ ਹੈ ਕਿ ਤੁਹਾਨੂੰ ਪਤਾ ਚੱਲਿਆ ਕਿ ਮੇਰੇ ਉੱਤੇ ਇਹ ਜਾਂਦਾ ਅਤੇ ਮੈਂ ਇਹ ਪਾਵਾਂ ਅਤੇ ਮੁਸ਼ਕਿਲ ਗੱਲ ਨਹੀਂ ਆਉਂਦੀ ਕਿਸੇ ਡਿਜ਼ਾਈਨਰ ਦੇ ਕੋਲ ਜਾਣ ਦੀ ਲੋੜ ਨਹੀਂ ਆਉਂਦੀ ਕਿਸੇ ਕੰਸਲਟੈਂਟ ਦੇ ਕੋਲ ਜਾਣ ਦੀ ਲੋੜ ਨਹੀਂ ਆਉਂਦੀ ਸੋਸ਼ਲ ਮੀਡੀਆ ਦਾ ਜ਼ਮਾਨਾ ਹੈ ਤੁਹਾਨੂੰ ਸਭ ਕੁਝ ਸਿੱਖ ਜਾਂਦਾ ਕਿਸੇ ਦਿਨ ਤੁਸੀਂ ਛੋਟੀ ਕਮੀਜ਼ ਪਾਈ ਹੋਏਗੀ ਲੋਕ ਤੁਹਾਨੂੰ ਕਹਿਣਗੇ ਤੂੰ ਬੜੀ ਛੋਟੀ ਲੱਗ ਰਹੀ ਹੈ ਕਿਉਂਕਿ ਤੁਹਾਡਾ ਆਲਰੇਡੀ ਕੱਦ ਛੋਟਾ ਹੈ ਉੱਤੋਂ ਤੁਸੀਂ ਹੋਰ ਛੋਟੇ ਕੱਦ ਦੀ ਕਮੀਜ਼ ਪਾਓਗੇ ਤਾਂ ਤੁਹਾਡਾ ਕੱਦ ਔਰ ਛੋਟਾ ਲੱਗੇਗਾ ਇਸੇ ਤਰ੍ਹਾਂ ਜਦੋਂ ਤੁਸੀਂ ਲੰਬੇ ਹੋ ਔਰ ਤੁਸੀਂ ਲੰਬੀ ਕਮੀਜ਼ਾਂ ਪਾਓਗੇ ਤਾਂ ਫਿਰ ਤੁਸੀਂ ਬਹੁਤ ਹੀ ਲੰਬੇ ਲੱਗੋਗੇ ਤਾਂ ਬਿਹਤਰ ਹੁੰਦਾ ਕਿ ਆਪਣੀ ਹਾਈਟ ਨੂੰ ਜ਼ਰੂਰ ਫੋਕਸ ਕਰੋ ਫਿਰ ਉਸ ਕੱਟ ਦੀ ਤਰਫ ਜਾਓ ਮੇਰੇ ਖਿਆਲ ਨਾਲ ਇਹ ਚੀਜ਼ ਆਸੇ ਨਾ ਆ ਪੂਰੀ ਆਪਣੀ ਪਰਸਨੈਲਿਟੀ ਉਹਦੇ ਨਾਲ ਨਾਲ ਤੁਸੀਂ ਜਾਣਾ ਕਿੱਥੇ ਵੇ ਬੈਠਣਾ ਕਿੱਥੇ ਵੇ ਕਿਸ ਮਾਹੌਲ 'ਚ ਜਾਣਾ ਹੈ ਫੰਕਸ਼ਨ ਹੈ ਜਾਂ ਕਿਹੜਾ ਇਵੈਂਟ ਹੈ ਇਹ ਵੀ ਮੈਟਰ ਕਰਦਾ ਹੈ ਅੱਛਾ ਜੇ ਇਹ ਕੱਪੜਿਆਂ ਤੋਂ ਹਟ ਕੇ ਜੇ ਅਸੀਂ ਗੱਲ ਕਰੀਏ ਮੇਕਅਪ ਦੀ ਤਾਂ ਤੁਸੀਂ ਇਹ ਦੇਖਿਆ ਕਿ ਸ਼ਾਦੀਆਂ 'ਤੇ ਅਕਸਰ ਖਵਾਤੀਨ ਜਿਹੜੀਆਂ ਬਹੁਤ ਹੈਵੀ ਮੇਕਅਪ ਕਰ ਲੈਂਦੀਆਂ ਨੇ
ਅੱਜ ਕੱਲ੍ਹ ਟਰੈਂਡ ਕਿਸ ਮੇਕਅਪ ਦਾ, ਲਾਈਟ ਮੇਕਅਪ ਦਾ, ਸੋਫਟ ਮੇਕਅਪ ਦਾ, ਅਤੇ ਜੇ ਫੰਕਸ਼ਨ ਹੋਵੇ ਨਾਈਟ ਦਾ ਤਾਂ ਕਿਸ ਚੀਜ਼ ਨੂੰ ਫੋਲੋ ਕਰਨਾ ਚਾਹੀਦਾ, ਅਤੇ ਜੇ ਡੇ ਇਵੈਂਟ ਹੈ ਤਾਂ ਉਹਨੂੰ ਉਹਦਾ ਮੇਕਅਪ ਕਿਸ ਤਰ੍ਹਾਂ ਹੋਣਾ ਚਾਹੀਦਾ, ਇਹ ਵੀ ਸਾਡੇ ਵੇਖਣ ਵਾਲੀਆਂ ਜਿਹੜੀਆਂ ਵੀ ਕੁੜੀਆਂ ਦੇਖ ਰਹੀਆਂ ਨੇ ਖਾਸ ਕਰਕੇ ਉਹਨਾਂ ਨੂੰ ਦੱਸਦੇ ਚਲੋ। ਦੇਖੋ ਜਿਵੇਂ ਮੈਂ ਅੱਜ ਮੈਂ ਕੁਛ ਪਰਸਨੈਲਿਟੀਜ਼ ਤੋਂ ਬਹੁਤ ਇੰਸਪਾਇਰ ਹਾਂ, ਤੁਸੀਂ ਵੀ ਬੜੇ ਇੰਸਪਾਇਰ ਹੋ ਗਏ। ਫੈਸ਼ਨ ਮੀਡੀਆ ਦੇ ਬੜੇ ਨਾਂ ਨੇ, ਉਹਨਾਂ ਨੇ ਨੋ ਮੇਕਅਪ ਲੁੱਕ ਇੰਟਰੋਡਿਊਸ ਕਰਵਾਈ, ਉਹ ਇੱਕ ਬਹੁਤ ਸੋਬਰ ਲੁੱਕ ਹੈ। ਜ਼ਰੂਰੀ ਨਹੀਂ ਹੁੰਦਾ ਕਿ ਤੁਸੀਂ ਵਿਆਹ 'ਤੇ ਜਾ ਰਹੇ ਹੋ ਤਾਂ ਹੁਣ ਤੁਸੀਂ ਚਾਰ ਲੇਅਰਸ ਮੇਕਅਪ ਦੀ ਲਾਣੀ ਹੈ, ਉਹ ਉਸ ਸੂਰਤ 'ਚ ਹੁੰਦਾ ਜਦੋਂ ਪਿੰਪਲਸ ਨੇ ਜਾਂ ਚਿਹਰੇ ਦੇ ਉੱਤੇ ਕੋਈ ਬੜੇ ਸਕਾਰਸ ਨੇ, ਅਤੇ ਤੁਸੀਂ ਉਹਨਾਂ ਨੂੰ ਲੁਕਾਉਣ ਵਾਸਤੇ ਇਹ ਕੰਮ ਕਰ ਸਕਦੇ ਹੋ ਕਿ ਤੁਸੀਂ ਕੰਸੀਲਰ ਵੀ ਲਾ ਰਹੇ ਹੋ, ਤੁਸੀਂ ਪਹਿਲੇ ਪ੍ਰਾਈਮਰ ਵੀ ਲਾਇਆ, ਉਹ ਇੱਕ ਅਦਰ ਸਟੋਰੀ ਹੈ। ਤੁਸੀਂ ਗੱਲ ਕੀਤੀ ਬੜੀ ਅੱਛੀ, ਇਮੇਜ ਕੰਸਲਟੈਂਟ ਦਾ ਕੰਮ ਹੀ ਹੈ ਕਿ ਤੁਹਾਨੂੰ ਕੱਪੜੇ ਸੁਜੈਸਟ ਕਰਨ ਤੋਂ ਪਹਿਲੇ ਵੇਖੇ ਕਿ ਤੁਸੀਂ ਕੀ ਹੋ, ਤੁਹਾਡੀ ਸ਼ਖਸੀਅਤ ਕੀ ਹੈ, ਤੁਹਾਡਾ ਪ੍ਰੋਫੈਸ਼ਨ ਕੀ ਹੈ, ਹੁਣ ਤੁਸੀਂ ਜਾਣਾ ਕਿੱਥੇ ਹੈ, ਤੁਸੀਂ ਜਿੱਥੇ ਜਾਣਾ ਉੱਥੇ ਤੁਸੀਂ ਰਾਈਟ ਇਮੇਜ ਪ੍ਰੋਜੈਕਟ ਕਰੋ। ਉਹਦੇ ਮਕਸਦ ਵਾਸਤੇ ਇੱਕ ਇਮੇਜ ਕੰਸਲਟੈਂਟ ਤੁਹਾਨੂੰ ਗਾਈਡ ਕਰਦਾ ਕਿ ਇਹ ਤੇਰੀ ਕਲਰ ਪੈਲੇਟ ਹੈ, ਤੁਹਾਡੇ ਕਲਰ ਸਕਿਨ ਅੰਡਰ ਟੋਨ ਦੇ ਉੱਤੇ ਇਹ ਕਲਰ ਜਾਂਦੇ ਨੇ, ਪਰ ਇਸ ਓਕੇਜ਼ਨ ਵਿੱਚ ਇਸ ਪੈਲੇਟ ਤੋਂ ਤੁਸੀਂ ਇਹ ਵਾਲੇ ਰੰਗ ਇਸਤੇਮਾਲ ਕਰਨੇ ਨੇ। ਜਿਵੇਂ ਕੋਈ ਗਮਗੀਨ ਹੈ ਮੌਕਾ ਤਾਂ ਤੁਸੀਂ ਲਾਈਟ ਕਲਰਸ ਪਾ ਲਓ, ਤੁਹਾਡੇ ਕੋਲ ਪੈਲੇਟ ਹੋਏਗੀ। ਔਰ ਜਿਵੇਂ ਕੋਈ ਅੱਛਾ ਫੰਕਸ਼ਨ ਹੈ, ਯੂ ਨੋ ਕੋਈ ਸੋਸ਼ਲ ਗੈਦਰਿੰਗ ਹੈਗੀ ਹੈ, ਉੱਥੇ ਤੁਸੀਂ ਬ੍ਰਾਈਟ ਕਲਰ ਪੈਲੇਟ ਅਪਣਾ ਲਓ। ਅੱਛਾ, ਅਗਰ ਤੁਸੀਂ ਪ੍ਰੋਫੈਸ਼ਨਲ ਹੋ ਤਾਂ ਕੋਸ਼ਿਸ਼ ਕਰੋ ਆਪਣਾ ਲਿਬਾਸ ਗਹਿਰੇ ਰੰਗਾਂ ਦੇ ਨਾਲ ਡਿਜ਼ਾਈਨ ਕਰੋ। ਔਰ ਇਹ ਕੋਸ਼ਿਸ਼ ਕਰੋ, ਅਗਰ ਤੁਸੀਂ ਪ੍ਰੋਫੈਸ਼ਨਲ ਹੋ, ਅਗਰ ਤੁਸੀਂ ਸਟੂਡੈਂਟ ਹੋ, ਜ਼ਿਆਦਾ ਪ੍ਰਿੰਟਸ ਕੇ ਮੈਸ ਵਿੱਚ ਨਾ ਪਾਓ। ਜਿੰਨੇ ਕਲਰ ਜਿੰਨੇ ਪ੍ਰਿੰਟ ਤੁਸੀਂ ਫੋਕਸ ਕਰੋਗੇ ਪਾਓਗੇ, ਓਨਾ ਹੀ ਤੁਹਾਡੀ ਪਰਸਨੈਲਿਟੀ ਲੁਕਦੀ ਜਾਏਗੀ, ਛੁੱਪ ਜਾਏਗੀ ਤੁਹਾਡੀ ਪਰਸਨੈਲਿਟੀ, ਅੱਗੇ ਆ ਜਾਣਗੇ ਉਹ ਪ੍ਰਿੰਟ ਔਰ ਰੰਗ ਜੋ ਤੁਸੀਂ ਪਾਏ ਹੋ। ਔਰ ਫਿਰ ਇਹ ਨਹੀਂ, ਮੈਂ ਸਮਝਦੀ ਹਾਂ ਕਿ ਜਦੋਂ ਛੋਟੀਆਂ ਬੱਚੀਆਂ ਇਹ ਫੈਸ਼ਨ ਕਰਦੀਆਂ ਤਾਂ ਫਿਰ ਓਵਰ ਏਜ ਲੱਗਣ ਲੱਗ ਜਾਂਦੀਆਂ, ਆਪਣੀ ਏਜ ਤੋਂ ਵੱਡੀਆਂ ਲੱਗਦੀਆਂ। ਬਿਲਕੁਲ, ਮੈਨੂੰ ਅੱਜ ਵੀ ਯਾਦ ਹੈ ਮੈਂ ਗ੍ਰੈਜੂਏਟ ਹੋ ਗਈ ਸਾਂ, ਮੈਂ ਉਸ ਵਕਤ ਤੱਕ ਲਿਪਸਟਿਕ ਲਾ ਕੇ ਨਹੀਂ ਵੇਖੀ ਸੀ, ਅਤੇ ਅੱਜ ਅਸੀਂ ਵੇਖਦੇ ਹਾਂ ਸਕੂਲ ਕਾਲਜ ਦੀ ਬੱਚੀਆਂ ਨੂੰ, ਅਤੇ 7th ਕਲਾਸ ਤੋਂ ਬੱਚੀਆਂ ਫੁੱਲ ਫੁੱਲ ਮੇਕਅਪ ਕਰ ਰਹੀਆਂ ਹੁੰਦੀਆਂ ਨੇ। ਉਹ ਇੱਕ ਟ੍ਰੈਂਡ ਆ ਗਿਆ ਨਾ ਕਿ ਮੇਕਅਪ ਕਰਨਾ ਸਿੱਖਣਾ। ਸਹੀ, ਤਾਂ ਇਹ ਜ਼ਰੂਰੀ ਨਹੀਂ ਹੈ, ਜ਼ਰੂਰੀ ਹੈ ਕਿ ਜਿੱਥੇ ਤੁਸੀਂ ਜਾ ਰਹੇ ਹੋ ਉੱਥੇ ਰਾਈਟ ਇਮੇਜ ਪ੍ਰੋਜੈਕਟ ਕਰੋ। ਹਰ ਚੀਜ਼ ਉਮਰ ਦੇ ਨਾਲ ਚੰਗੀ ਲੱਗਦੀ ਹੈ। ਮੈਨੂੰ ਲੱਗਦਾ ਅਸੀਂ ਇਸ ਚੀਜ਼ ਨੂੰ ਫਰੋਗ ਦਈਏ ਕਿ ਮੇਕਅਪ ਤੋਂ ਬਹੁਤਾ ਜ਼ਰੂਰੀ ਹੈ ਕਿ ਤੁਹਾਡੀ ਸਕਿਨ ਅੱਛੀ ਹੋਣੀ ਚਾਹੀਦੀ ਹੈ, ਤੁਹਾਡਾ ਫਿਗਰ ਅੱਛਾ ਹੋਣਾ ਚਾਹੀਦਾ ਹੈ। ਅਸੀਂ ਉਸ ਚੀਜ਼ ਤੋਂ ਹਟ ਗਏ ਹਾਂ। ਤੁਹਾਡੀ ਪਰਸਨੈਲਿਟੀ ਅੱਛੀ ਹੋਣੀ ਚਾਹੀਦੀ ਹੈ, ਓਵਰ ਲੁੱਕ ਆਪਕੀ ਅੱਛੀ ਹੋਣੀ ਚਾਹੀਦੀ ਹੈ। ਬਹੁਤ ਸਾਰੀਆਂ ਗੱਲਾਂ, ਲੇਕਿਨ ਇੱਥੇ ਇੱਕ ਮੇਰਾ ਹੋਇਆ ਇੱਕ ਬ੍ਰੇਕ ਦਾ, ਤੇ ਸਮਨ ਸਾਡੇ ਨਾਲ ਨੇ, ਢੇਰ ਸਾਰੀਆਂ ਗੱਲਾਂ ਜਾਣਾਂਗੇ ਖੂਬਸੂਰਤੀ ਦੇ ਹਵਾਲੇ ਨਾਲ, ਕਿਸ ਤਰ੍ਹਾਂ ਅਸੀਂ ਮਜ਼ੀਦ ਆਪਣੀ ਖੂਬਸੂਰਤੀ ਨੂੰ ਬੜਾ ਸਕਦੇ ਹਾਂ, ਇਹ ਸਾਰੀਆਂ ਗੱਲਾਂ ਅਸੀਂ ਜਾਣਾਂਗੇ। ਲੇਕਿਨ ਇੱਥੇ ਵੇਲਾ ਹੋਇਆ ਇੱਕ ਬ੍ਰੇਕ ਦਾ, ਬ੍ਰੇਕ 'ਤੇ ਜਾਣੇ ਹਾਂ, ਬ੍ਰੇਕ ਤੋਂ ਵਾਪਸ ਆਉਂਦੇ ਹਾਂ, ਰਹਿਣਾ ਸਾਡੇ ਨਾਲ। ਜੀ ਨਾਜ਼ਰੀਨ, ਇੱਕ ਵਾਰ ਫਿਰ ਅਸੀਂ ਮੁੜ ਕੇ ਵਾਪਸ ਆ ਗਏ ਹਾਂ ਤੁਹਾਡੇ ਆਪਣੇ ਪਸੰਦੀਦਾ ਪ੍ਰੋਗਰਾਮ ਅੱਜ ਦਾ ਮਹਿਮਾਨ ਦੇ ਵਿੱਚ। ਮੈਂ ਤੁਹਾਡੀ ਆਪਣੀ ਮੇਜ਼ਬਾਨ ਸੋਨੀਆ ਸ਼ੇਖ, ਅਲੀ ਉਸਮਾਨ ਬਾਜਵਾ ਮੇਰੇ ਨਾਲ ਮੌਜੂਦ ਨੇ, ਅਤੇ ਜਿਹੜੀ ਸਾਡੇ ਅੱਜ ਦੀ ਮਹਿਮਾਨ ਦੀ ਪਹਿਲੀ ਮਹਿਮਾਨ ਨੇ ਉਹ ਵੀ ਸਾਡੇ ਨਾਲ ਮੌਜੂਦ ਨੇ। ਤਾਰੁਫ ਮੈਂ ਪਹਿਲੇ ਕਰਾ ਚੁੱਕੀ ਹਾਂ, ਸਮਨ ਰਾਸ਼ਿਦ ਸਾਹਿਬਾ ਸਾਡੇ ਨਾਲ ਮੌਜੂਦ ਨੇ। ਬਿਊਟੀ ਦੇ ਹਵਾਲੇ ਨਾਲ ਅਸੀਂ ਬੜੀਆਂ ਗੱਲਾਂ ਕੀਤੀਆਂ ਸਮਨ, ਲੇਕਿਨ ਮੇਕਅਪ ਦੇ ਹਵਾਲੇ ਨਾਲ ਗੱਲ ਕੀਤੀ ਹਾਲੇ, ਅਤੇ ਲਿਬਾਸ ਦੇ ਹਵਾਲੇ ਨਾਲ। ਹੁਣ ਇਸ ਗੱਲ ਨੂੰ ਥੋੜ੍ਹਾ ਜਿਹਾ ਰੋਟੇਟ ਕਰਕੇ ਅੱਗੇ ਵਧਾਉਂਦੇ ਹੋਇਆ ਮੈਂ ਤੁਹਾਡੇ ਕੋਲ ਜਿਹੜੀ ਪੁੱਛਦੀ ਚੱਲਾਂ ਕਿ ਜਿਹੜਾ ਅਸੀਂ ਮੇਕਅਪ ਕਰਦੇ ਹਾਂ ਵੈਡਿੰਗ 'ਤੇ, ਈਵੈਂਟਸ 'ਤੇ ਜਾਂ ਪ੍ਰੋਫੈਸ਼ਨਲੀ, ਇਹ ਕਿਤੇ ਨਾ ਕਿਤੇ ਸਾਡੀ ਸਕਿਨ ਨੂੰ ਨਾ ਅਫੈਕਟ ਕਰਦਾ। ਤੁਸੀਂ ਇਹਦੇ ਬਾਰੇ ਦੱਸੋ ਕਿ ਮੇਕਅਪ ਦੇ ਨਾਲ ਨਾਲ ਅਸੀਂ ਆਪਣੀ ਸਕਿਨ ਨੂੰ ਕਿਸ ਤਰ੍ਹਾਂ ਖੂਬਸੂਰਤ ਰੱਖ ਸਕਦੇ ਹਾਂ, ਮੇਨਟੇਨ ਰੱਖ ਸਕਦੇ ਹਾਂ। ਸਭ ਤੋਂ ਪਹਿਲੇ ਤਾਂ ਆਪਣੀ ਸਕਿਨ ਨੂੰ ਕੇਅਰ ਕਰਨ ਵਾਸਤੇ ਬਹੁਤ ਜ਼ਰੂਰੀ ਹੁੰਦਾ ਹੈ ਕਿ ਆਪਣੇ ਮੈਦੇ ਦੇ ਨਾਲ ਥੋੜ੍ਹਾ ਪਲੇ ਕਰਨਾ ਪੈਂਦਾ ਹੈ। ਅੱਛਾ, ਮਤਲਬ ਤੁਸੀਂ ਖਾਂਦੇ ਕਿਉਂ, ਤੁਸੀਂ ਦਿਖਦੇ ਹੋ ਜਿਹੜਾ ਤੁਸੀਂ ਖਾਂਦੇ ਹੋ। ਅਸੀਂ ਇੱਕ ਬੜੀ ਕਹਾਵਤ ਵੀ ਲੋਕ ਬੋਲਦੇ ਨੇ ਕਿ ਜੋ ਤੁਸੀਂ ਖਾ ਰਹੇ ਹੋ ਨਾ ਉਹ ਦਿਖਦਾ ਹੈ ਤੁਹਾਡੀ ਪਰਸਨੈਲਿਟੀ 'ਚ। ਹੁਣ ਤੁਸੀਂ ਦੇਖੋ ਅੱਜ ਕੱਲ੍ਹ ਦੀਆਂ ਬੱਚੀਆਂ ਦੀ ਸਕਿਨ, ਤੁਸੀਂ ਵੇਖੋ ਹੋਗਾ ਬੜੇ ਕੇਸਿਸ ਆਉਂਦੇ ਨੇ ਮੇਰੇ ਕੋਲ, ਡਰਮਾਟੋਲੋਜਿਸਟ ਜਿਹੜੇ ਦੋਸਤ ਹੈ ਬਾਪ ਨੇ ਉਹ ਦੱਸਦੇ ਨੇ ਕਿ ਛੋਟੀ ਛੋਟੀ ਬੱਚੀਆਂ ਪਿੰਪਲਸ ਹੈ, ਐਕਨੀ ਹੈ, ਬੜੇ ਮਸਲੇ ਮਸਾਇਲ ਨੇ। ਵਜ੍ਹਾ ਇਹ ਕਿ ਅਸੀਂ ਜੰਕ ਫੂਡ ਬਹੁਤ ਐਡ ਕਰ ਲਿੱਤੀ ਆਪਣੀ ਖੁਰਾਕ 'ਚ, ਔਰ ਪਾਣੀ ਦੀ ਕਮੀ ਬੜੀ ਜ਼ਿਆਦਾ ਹੈ। ਅਸੀਂ ਪਾਣੀ ਨਹੀਂ ਪੀਂਦੇ, ਪੂਰਾ ਪੂਰਾ ਦਿਨ ਲੰਘ ਜਾਂਦਾ ਹੈ। ਤੁਸੀਂ ਸੋਚੋ ਤੁਸੀਂ ਸਵੇਰ ਤੋਂ ਲੈ ਕੇ ਹੁਣੇ ਤੱਕ ਕਿੰਨੇ ਗਲਾਸ ਪਾਣੀ ਪੀਤੇ ਹੋਣਗੇ। ਮੈਂ ਤਾਂ ਬਹੁਤ ਪਾਣੀ ਪੀਂਦੀ ਹਾਂ, ਪਾਣੀ ਦੀ ਬੋਤਲ ਵੀ ਕੋਲ ਰੱਖ ਕੇ ਬਹਿੰਦੀ ਹਾਂ। ਤੁਹਾਡੀ ਸਕਿਨ ਬੜੀ ਅੱਛੀ ਹੈ ਮਾਸ਼ਾਅੱਲਾ, ਤੁਸੀਂ ਦੇਖੋ। ਮੈਂ ਫੋਕਸ ਕਰ ਰਹੀ ਹਾਂ ਇਸ ਵਕਤ ਉਹ ਜਿਨ੍ਹਾਂ ਦੇ ਪੋਰਸ ਓਪਨ ਨੇ, ਜਿਨ੍ਹਾਂ ਦੀ ਐਕਨੀ ਦਾ ਬੜਾ ਮਸਲਾ ਹੈ, ਉਹਨਾਂ ਦਾ ਮਸਲਾ ਹੈ ਕਿ ਉਹ ਪਾਣੀ ਬਹੁਤ ਘੱਟ ਪੀ ਰਹੇ ਹੁੰਦੇ ਨੇ। ਅੱਛਾ, ਮੈਂ ਵੀ ਉਹਨਾਂ ਤੋਂ ਇੱਕ ਹਾਂ ਵੈਸੇ, ਮੈਂ ਆਪਸ ਦੀ ਗੱਲ ਕਰਾਂ, ਮੈਂ ਵੀ ਸਾਰਾ ਦਿਨ ਪਾਣੀ ਨਹੀਂ ਪੀਂਦੀ। ਤਾਂ ਆਪਣੇ ਸਕਿਨ ਨੂੰ ਹਾਈਡਰੇਟ ਰੱਖਣਾ ਬਹੁਤ ਜ਼ਰੂਰੀ ਹੈ। ਸਰਦੀਆਂ ਵੀ ਆ ਰਹੀਆਂ ਨੇ, ਤੁਸੀਂ ਮੇਕਅਪ ਵੀ ਅਪਲਾਈ ਕਰਨਾ ਹੈ ਕਿਉਂਕਿ ਸ਼ਾਦੀਆਂ ਦਾ ਵੀ ਸੀਜ਼ਨ ਹੈ ਜਿਵੇਂ ਤੁਸੀਂ ਸਵਾਲ ਕੀਤਾ। ਇੱਕ ਤਾਂ ਪਾਣੀ ਬਹੁਤਾ ਪੀਓ, ਦੂਜਾ ਆਪਣੇ ਘਰ 'ਚ ਨਾ ਇੱਕ ਪੌਦਾ ਜ਼ਰੂਰ ਲਗਾਓ, ਐਲੋਵੇਰਾ। ਸਹੀ, ਐਲੋਵੇਰਾ ਦੀ ਜੈਲ ਜਿਹੜੀ ਹੈ ਉਹ 70 ਬਿਮਾਰੀਆਂ ਦੇ ਨਾਲ ਨਾ ਨਿਜਾਤ ਦਿੰਦੀ ਹੈ ਤੁਹਾਡੇ ਸਕਿਨ ਨੂੰ। ਸਿਰ
कभी कदार टाइम मिले तो तुम ठंडा कर लो एलोवेरा जेल ओनू फड़ो तो फौरन मुँह से तुम मर्द हो तुम खवातीन हो तुम जो भी हो तो इंसान तुम भी उही काम करते हो मर्द हजरात भी उही काम करते हैं उन्होंने फेस के उत्ते भी अजकल जो तुम मीडिया से आते हो लाइमलाइट से आते हो तो भी पफिंग करानी पैंती है तो तुम्हें कैमिकल के साइड इफेक्ट्स हो सकते हैं तो कोशिश करो कि एक तो रोज़ वाटर का बहुत इस्तेमाल करो स्किन क्लीन रखो रात को सोन तो पहले बहुत जरूरी है भावें सर्दियाँ आन भावें गर्मियाँ आन तुम्हें रात को सोन तो पहले अपने फेस को क्लिनज करना है हर तरह के मेकअप के डर तो कोई चंगा जहा क्लिनजर रखो अपने कोल सोन तो पहले तुम ग्लेसरीन अपने कोल रखो एक ग्लेसरीन की छोटिया छोटिया डब्बिया मार्केट मिल जाएं ने एक डॉट लिता ओदा एक डॉट लिता एलोवेरा जेल का ते नाल लिता रोज वाटर हाथ च इंज इंज करके रब करके ते फेस से ला लिता ते दा मिक्सचर ही क्यों ना बंदा बना के रख दे बना के रख लो बट बहुत जरूरी होंदा है कि तुहाडे कोल कोई फ्रेश चीज होए फ्रेश तुसी पाया हाथ च कितना टाइम लगता है लेकिन अगर तुसी नहीं कंफर्टेबल तो चलो तुसी ऐ अच्छा एक एलोवेरा जेल जड़ी है बाजारों में मिलती है कि वो भी उन्नी देखो ओदे विच भी केमिकल होंदा है एवं सारे कहंदे ने कि नहीं होंदा तो अगर नहीं होंदा तो फिर वो खराब हो जाए ओदे उत्ते फंगस आ जाए ए तो हर कोई क्लेम करता है कि मेरे प्योर है मैं जदों तुहानू एक चीज इतनी आसानी दे नाल मिल सकती है तो फिर क्यों तुसी बाहरों ब्रांडेड चीजा सही मतलब कार पौधे इजी करो चीजा नु कार विच प्लांट्स लगाओ उंज भी तुसी कभी गार्डन विच बैठा करो खुली हवा खाओ इनहेल एक्सहेल कीता करो बहुत ज्यादा खुले आसमान ते थले बैठ डीप ब्रीथिंग तुहाडी स्किन जेड़ी होगी बहुत अच्छी हो जाएगी बिल्कुल ऐसे करने अच्छा तुसी दस रहे हो कि कॉलेज डेज दे विच यूनिवर्सिटी डेज दे विच तुसी ज्वेलरी डिजाइन करदे सो और फिर विक भी जांदी सी स्टॉल दे उत्ते इंस्पिरेशन कित्थों लैंदे सो ज्वेलरी डिजाइन करन वास्ते और रीसेंट टाइम्स भी वेख्या मेरे एक ऑब्जर्वेशन है हो सकता है गलत भी हो क्योंकि मैं ज्वेलरी कभी पाई नहीं सो मैं कह नहीं सकता लेकिन बड़ा जिहड़ा ट्रेडिशनल पंजाब दे जिहड़े झुमके ने या उहदे जिहड़े नाग या डिजाइन जो भी हो सकता वह बच्चियां जिहड़ियां ने ज़्यादा अजकल पा रही हैं एज कंपेयर टू द वैसटर्न डिजाइनस बड़ा ही ट्रेडिशनल तरीके के झुमके वालियाँ अंगूठियाँ जो भी कुछ चीज़ा होंदिया ने उहदे विच नज़र आ रही हैं अजकल क्या वाकई या ट्रेंड चल रहा है देखो ट्रेंड चल रहा है लेकिन फिर वही गल आ जाती है ओकेजन से ठीक है ना इवेंट्स विच ते कुड़ियां बड़े बड़े बाले और बड़े बड़े झुमके डैंगल्स जिन्हां नूं असीं बोलने आ उस तरह दे पांदियां ने फिर कोई क्लासिक इवेंट हो गए जिस तरह अवार्ड शोज है उहदे विच टीयर ड्रॉप्स जिन्हों लंबी लंबी लाइना वाले एयरिंग्स हो गए फिर प्रोफेसनल कुड़ियां ज़्यादातर टॉप्स पहनदियां ने स्टड्स पहनदियां ने तो यह सारी ओकेजन की कहानी है तो झुमके पाने तो पहले बस यह देख लेना चाहिए कि आया तुहाडा फेस कट उस चुमके दी शेप नू जांदा है ठीक है थोड़ी ए भी स्टडी करने की जरूरत है कि तुसी गूगल ते जाओ तुसी खोलो तुहाडा फेस कट की है और किस फेस कट दे वास्ते केड़ा एयरिंग दा शेप बेस्ट है स्केयर शेप चंगा है कि झुमके दी जिहड़ी लंबी वाली शेप होंदी है मतलब ये बहुत बड़ी स्टडी है इहदे उत्ते ते फिर वेखो तुहाडी स्किन ने जो चंगा लगता है पा के वेखो ते अजकल दा जिहड़ा ट्रेंड है उहदे विच शादियां च ते बच्चियां पा रहियां ने हैवी झुमके बड़े सोने भी लगदे ने कोशिश है करनी चाहीदी है कि ओवरडू ना कीता जाए कपड़ियां दे नाल मेकअप दे नाल ते ज्वेलरी दे नाल प्ले करो लेकिन बड़े स्मार्टली अगर तुसी ड्रेस हैवी पाया ते एयररिंग्स थोड़े कम कर दो अगर तुहाडा देखो अज मैं जोड़ा जिहड़ा पाया बिल्कुल प्लेन है ए ज्वेलरी मैं आप डिजाइन कीती हुई है हर चीज तो बस तुसी गेन करन आले हो तुसी उस चीज की तरफ अट्रैक्ट कर दे हो ते तानू फिर किसे होर दे कोल जान दी लोड नहीं है मेरा अल्लाह गवाह है मैनू मेरी वालदा क्या करदे सन निकल जा जाके ब्रांड्स विच वेख लोग कितना चंगा काम कर देन ओ कहंदे ना घर दी मुर्गी दाल बराबर ते मेरी वालदा कहंदे ना तेरा काम नहीं इन्ना चंगा तू बाहर देख लोग बहुत चंगा काम करदे ने ते मैं कदी नहीं बाहर जाके ब्रांडा विच वेख्या की हो रहा है मैं खुद ही जदों मोती बिखेर के बहना ते मैं कलर मिलाने चा इस दे नाल ए कलर ऐदा ए डिजाइन बनदे बनदे मेरी ज्वेलरी तैयार हो जांदी सी मेरी पैड़ी आदत ऐ सी कि मैं पूरा मटीरियल सामने रखदी सां फिर जाके चीज डिजाइन होंदी सी अच्छा मौके पर ही तुसी डिजाइन कर लेंदे सी अच्छा तुसी ब्रांड्स दे हवाले नाल गल कीती ना तो नहीं मैं लाँगी लेकिन वैसे ही क्योंकि अजकल बहुत सारे ब्रांड्स जिहड़े ने मार्केट विच इंट्रोड्यूस होए ने जिहदे विच कपड़िआं दे वी ने ज्वेलरी दे वी ने तुसी आप भी दस्सिआ ऑफ एयर कि तुसी करदे रहे हो काम
ਤੁਸੀਂ ਕੀ ਸਮਝਦੇ ਹੋ ਕਿ ਅੱਜ ਕੱਲ੍ਹ ਜਿਹੜੇ ਵੀ ਬ੍ਰਾਂਡਸ ਨੇ ਕੱਪੜਿਆਂ ਦੇ ਜੇ ਹਵਾਲੇ ਨਾਲ ਗੱਲ ਕਰੀਏ ਭਾਵੇਂ ਜੁਐਲਰੀ ਦੇ ਹਵਾਲੇ ਨਾਲ ਬਹੁਤ ਮਹਿੰਗੇ ਨਹੀਂ ਹੈ ਲੋਕਾਂ ਦੀ ਪਹੁੰਚ ਤੋਂ ਬਹੁਤ ਜ਼ਿਆਦਾ ਦੂਰ ਨਹੀਂ ਨੇ ਤੁਸੀਂ ਕਿੰਨੇ ਕੋ ਇਸ ਹਵਾਲੇ ਨਾਲ ਕੀ ਕਹੋਗੇ ਬਹੁਤ ਮਹਿੰਗੇ ਹੋਣ ਦੇ ਨਾਲ ਨਾਲ ਉਹਨਾਂ ਨੇ ਸਾਨੂੰ ਸਾਡੇ ਕਲਚਰ ਤੋਂ ਵੀ ਬੜਾ ਦੂਰ ਕਰ ਦਿੱਤਾ ਹੈ ਮਾਸ਼ਾਅੱਲਾ ਦੇ ਨਾਲ ਮਤਲਬ ਮੈਂ ਬਿਲਕੁਲ ਸੈਟੀਸਫਾਈ ਨਹੀਂ ਹਾਂ ਦੋ ਤਿੰਨ ਹਵਾਲਿਆਂ ਦੇ ਨਾਲ ਮੈਂ ਬਿਲਕੁਲ ਇਹਦਾ ਸਾਥ ਨਹੀਂ ਦਿੰਦੀ ਅਗਰ ਮੈਂ ਦਿੰਦੀ ਹੁੰਦੀ ਤਾਂ ਅੱਜ ਮੇਰਾ ਆਪਣਾ ਬ੍ਰਾਂਡ ਖਲੋਤਾ ਹੁੰਦਾ ਮੈਂ ਐਸ ਇਮੇਜ ਕੰਸਲਟੈਂਟ ਇਸ ਵਾਸਤੇ ਹੀ ਕੰਮ ਕਰਦੀ ਪਈ ਹਾਂ ਕਿ ਮੈਨੂੰ ਪਤਾ ਕਿ ਤੁਹਾਡੀ ਬੋਡੀ ਟਾਈਪ ਡਿਫਰੈਂਟ ਹੈ ਤੁਹਾਡੀ ਡਿਫਰੈਂਟ ਹੈ ਇੱਥੇ ਖਲੋਤੇ ਹਰ ਬੰਦੇ ਦੀ ਬੋਡੀ ਟਾਈਪ ਡਿਫਰੈਂਟ ਹੈ ਬ੍ਰਾਂਡਾਂ ਵਿੱਚ ਕੀ ਹੁੰਦਾ ਮੈਂ ਕੰਮ ਕਰਕੇ ਵੇਖਿਆ ਤੁਹਾਨੂੰ ਪੰਜ ਪੈਟਰਨਸ ਮਿਲ ਗਏ ਨੇ ਐਕਸਟਰਾ ਸਮਾਲ ਸਮਾਲ ਮੀਡੀਅਮ ਲਾਰਜ ਐਕਸਟਰਾ ਲਾਰਜ ਪੰਜ ਆਪਕੋ ਮਿਲ ਗਏ ਕਿਆ ਉਸਕੇ ਸਾਈਜ਼ ਮਿਲ ਗਏ ਹੁਣ ਉਹਦੇ ਉੱਤੇ ਤੁਸੀਂ 56 ਪੀਸ ਥੱਲੇ ਰੱਖਿਆ ਤੇ ਇੱਕੋ ਕੈਂਚੀ ਫੇਰ ਕੇ ਤੁਸੀਂ ਕੱਟ ਬਣਾ ਦਿੱਤਾ ਔਰ ਉਹਦੇ ਉੱਤੇ ਹੀ ਮੈਸ ਪ੍ਰੋਡਕਸ਼ਨ ਸ਼ੁਰੂ ਹੋ ਗਈ ਹੁਣ ਕੀ ਕੀਤਾ ਤੁਸੀਂ ਹਰ ਬੰਦੇ ਬੰਦੀ ਨੂੰ ਕਿਹਾ ਹੁਣ ਇਹੀ ਪੰਜ ਨੇ ਸਾਈਜ਼ ਇਹ ਪਾਓ ਬਈ ਇਹ ਨਹੀਂ ਹੈ ਤੁਹਾਡਾ ਸ਼ੋਲਡਰ ਸਾਈਜ਼ ਹੋਰ ਹੋ ਸਕਦਾ ਤੁਹਾਡੇ ਬਾਜ਼ੂ ਦੀ ਲੈਂਥ ਹੋਰ ਹੋ ਸਕਦੀ ਹੈ ਤੁਹਾਡੀ ਬੋਡੀ ਟਾਈਪ ਡਿਫਰੈਂਟ ਹੈ ਅੱਲਾ ਮੀਆਂ ਨੇ ਹਰ ਇਨਸਾਨ ਨੂੰ ਦੂਸਰੇ ਤੋਂ ਫਰਕ ਬਣਾਇਆ ਤੇ ਬਿਹਤਰ ਹੁੰਦਾ ਤੁਸੀਂ ਕਸਟਮਾਈਜ਼ ਡਰੈਸਿੰਗ ਤੇ ਜਾਓ ਅੱਛਾ ਠੀਕ ਹੈ ਪਹਿਲਾਂ ਤਾਂ ਮੇਰਾ ਰੀਜ਼ਨ ਹੈ ਕਿ ਮੈਂ ਕਹਿੰਦੀ ਹਾਂ ਕਿ ਮੈਂ ਬ੍ਰਾਂਡਸ ਨੂੰ ਇੰਨਾ ਜ਼ਿਆਦਾ ਫੋਕਸ ਔਰ ਇੰਨਾ ਜ਼ਿਆਦਾ ਐਪਰੀਸ਼ੀਏਟ ਨਹੀਂ ਕਰ ਰਹੀ ਦੂਸਰੀ ਗੱਲ ਇਹ ਵੇ ਬਸ ਘੁੱਟਣਾ ਪੜ ਜਾਏ ਅੱਜ ਮੈਨੂੰ ਇਸ ਸ਼ੋਅ ਤੋਂ ਬਾਅਦ ਦੂਜੀ ਮੇਰੀ ਰੀਜ਼ਨ ਦੇਖੋ ਕਿ ਮੈਨੇ ਵੇਖਿਆ ਕਿ ਤੁਸੀਂ ਅਵਾਰਡ ਸੈਰੇਮਨੀਜ਼ ਦੇਖੋ ਤੁਹਾਡੇ ਈਸਟਰਨ ਲੋਕ ਤੁਹਾਡੇ ਪਾਕਿਸਤਾਨੀ ਲੋਕ ਉਹ ਬਿਲਕੁਲ ਕਲਚਰ ਤੋਂ ਹਟ ਗਏ ਨੇ ਕੁੜੀਆਂ ਦੀ ਬਾਹਾਂ ਨੰਗੀਆਂ ਨੇ ਮੈਨੂੰ ਇਹ ਦੱਸੋ ਐਕਟਰਸ ਨੂੰ ਖਵਾਤੀਨ ਫੋਲੋ ਕਰਦੀਆਂ ਨੇ ਮੇਲ ਐਕਟਰਸ ਨੂੰ ਬੰਦੇ ਫੋਲੋ ਕਰਦੇ ਨੇ ਇਹੋ ਜਿਹਾ ਲਿਬਾਸ ਤੁਹਾਡੀ ਇੰਸਪੀਰੇਸ਼ਨ ਹੈਗੇ ਨੇ ਨਾ ਇਹ ਬੰਦੇ ਬੰਦੀਆਂ ਜਿਹੜੇ ਐਕਟਰਸ ਨੇ ਕਿਆ ਤੁਸੀਂ ਉਹਨਾਂ ਦੇ ਲਿਬਾਸ ਤੋਂ ਇਨਸਪਾਇਰ ਹੋ ਕੇ ਉਹ ਫੋਲੋ ਕਰ ਸਕਦੇ ਹੋ ਬਿਲਕੁਲ ਸਹੀ ਕਹਿ ਰਹੇ ਤੁਸੀਂ ਕੈਜੂਅਲ ਜ਼ਿੰਦਗੀ ਵਿੱਚ ਜ਼ਾਇਰ ਉਹ ਲਿਬਾਸ ਤੇ ਨਹੀਂ ਪਾਏ ਜਾ ਸਕਦੇ ਉਹ ਤੇ ਅਵਾਰਡ ਸ਼ੋਅ ਦੇ ਵਿੱਚ ਅਵਾਰਡ ਸ਼ੋਅ ਤੇ ਵੀ ਨਹੀਂ ਪਾਏ ਜਾ ਸਕਦੇ ਬਈ ਉਹ ਇੱਕ ਡਿਫਰੈਂਟ ਸਿਨੈਰੀਓ ਹੈ ਇੱਕ ਡਿਫਰੈਂਟ ਡਿਬੇਟ ਹੈ ਡਿਬੇਟ ਹੈ ਬਿਲਕੁਲ ਤੇ ਨਹੀਂ ਜੇ ਗੱਲ ਕਰੀਏ ਲਿਬਾਸ ਦੇ ਹਵਾਲੇ ਨਾਲ ਤੇ ਹੁਣ ਤੇ ਲਿਬਾਸ ਜਿਹੜਾ ਨੇ ਬੜਾ ਮناسب ਇਸਤੇਮਾਲ ਕੀਤਾ ਜਾਂਦਾ ਹੈ ਲੰਬੇ ਕਮੀਜ਼ਾਂ ਖੁੱਲੇ ਖੁੱਲੇ ਫਰਾਕ ਕੁੜਤੇ ਤੇ ਬੜਾ ਖੂਬਸੂਰਤ ਪਾਕਿਸਤਾਨੀ ਕੁੜੀਆਂ ਦੇ ਬੜਾ ਸੂਟ ਕਰਦੀ ਹੈ ਚੀਜ਼ ਬਹੁਤ ਅੱਛੀ ਤਰ੍ਹਾਂ ਹੈ ਅੱਛਾ ਅਸੀਂ ਸਕਿਨ ਨੂੰ ਬਚਾ ਲਿਆ ਅਸੀਂ ਮੇਕਅਪ ਵੀ ਬਿਹਤਰ ਕਰ ਲਿਆ ਪਰਸਨੈਲਿਟੀ ਪੂਰੀ ਹੋ ਰਹੀ ਹੈ ਨਾ ਵਾਲ ਰਹਿ ਗਏ ਨੇ ਉਹਦੇ ਆ ਰਹੀ ਆ ਰਹੇ ਸੀ ਮੈਂ ਕੱਪੜੇ ਔਰ ਜੁਐਲਰੀ ਵੀ ਸੈੱਟ ਕਰ ਲਈ ਇੱਕ ਵਾਲ ਹੀ ਰਹਿ ਗਏ ਨੇ ਹੁਣ ਵਾਲਾਂ ਦੀ ਇੱਕ ਤੇ ਉਹਨਾਂ ਦੀ ਕੁਆਲਿਟੀ ਕਿਵੇਂ ਮੇਨਟੇਨ ਰੱਖੀ ਜਾ ਸਕੇ ਔਰ ਫਿਰ ਉਹਨੂੰ ਸਟਾਈਲ ਵੀ ਦਿੱਤਾ ਜਾ ਸਕੇ ਸੋ ਕੀ ਸੁਜੈਸਟ ਕਰਦੇ ਹੋ ਹੋਮ ਰੈਮੇਡੀਜ਼ 'ਚ ਜ਼ਰੂਰ ਦੱਸਣਾ ਸਰਦੀਆਂ 'ਚ ਜਿਹੜਾ ਨਾ ਡੈਂਡਰਫ ਬੜੀ ਆ ਜਾਂਦੀ ਹੈ ਬਿਲਕੁਲ ਹਾਂ ਡੈਂਡਰਫ ਦੇ ਨਾਲ ਵਿੱਚ ਹੀ ਮੈਂ ਵੀ ਇੱਕ ਸਵਾਲ ਐਡ ਕਰਦਾ ਕਿ ਰੋਜ਼ਾਨਾ ਜਦੋਂ ਅਸੀਂ ਕਰਲ ਫੀਮੇਲ ਜਿਹੜੀਆਂ ਕਰਲ ਜਾਂ ਸਟ੍ਰੇਟਨਿੰਗ ਕਰਵਾਉਂਦੀਆਂ ਨੇ ਤੇ ਉਹਨਾਂ ਦੇ ਵਾਲ ਬਹੁਤ ਜ਼ਿਆਦਾ ਡੈਮੇਜ ਹੋਣਾ ਸ਼ੁਰੂ ਹੁੰਦੇ ਨੇ ਤੇ ਉਹਨਾਂ ਦੇ ਹਵਾਲੇ ਨਾਲ ਵੀ ਦੱਸ ਦਿਓ ਦੇਖੋ ਸਭ ਤੋਂ ਪਹਿਲੇ ਤਾਂ ਮੈਂ ਤੁਹਾਨੂੰ ਸਵਾਲ ਤੇ ਸਵਾਲ ਪੈ ਗਿਆ ਲੇਕਿਨ ਮੈਂ ਕੰਟੀਨਿਊ ਕਰਾਂਗੀ ਸਭ ਤੋਂ ਪਹਿਲੇ ਤਾਂ ਕੋਸ਼ਿਸ਼ ਕਰਨਾ ਚਾਹੀਦੀ ਹੈ ਕਿ ਜਦੋਂ ਤੁਹਾਡੀ ਸਟ੍ਰੇਟਨਿੰਗ ਹੋਣ ਲੱਗੇ ਬਾਲਾਂ ਦੀ ਤੇ ਕੋਸ਼ਿਸ਼ ਕਰੋ ਕਿ ਆਪਣੇ ਆਰਟਿਸਟ ਆਪਣੇ ਸਟਾਈਲਿਸਟ ਨੂੰ ਕਹੋ ਕਿ ਤੁਹਾਡੇ ਬਾਲਾਂ ਤੇ ਇਲੈਕਟ੍ਰਿਕ ਸਟ੍ਰੇਟਨਰ ਨਾ ਲਾਏ ਉਹ ਬਲੋ ਡਰਾਇਰ ਲਾਏ ਬਲੋ ਡਰਾਇਰ ਤੋਂ ਤੁਹਾਡੇ ਬਾਲ ਸੇਫ ਹੋ ਜਾਂਦੇ ਨੇ ਬਕਦਰੇ ਹੇਅਰ ਸਟ੍ਰੇਟਨਰ ਤੋਂ ਹੇਅਰ ਸਟ੍ਰੇਟਨਰ ਤੁਹਾਡੇ ਬਾਲਾਂ ਨੂੰ ਬਹੁਤ ਡੈਮੇਜ ਕਰਦਾ ਹੈ ਤੇ ਸਭ ਤੋਂ ਪਹਿਲੀ ਕੋਸ਼ਿਸ਼ ਤੋਂ ਇਹ ਕਰੋ ਕਿ 2 ਮਿੰਟ ਦਾ ਕੰਮ ਹੁੰਦਾ ਉਹਨੂੰ ਕੋ ਜੀ ਬਲੋ ਡਰਾਇਰ ਤੋਂ ਮੇਰੇ ਬਾਲ ਸਟ੍ਰੇਟ ਕਰ ਦੇ ਦੂਸਰੀ ਬਾਤ ਇਹ ਹੁੰਦੀ ਕਿ ਜਦੋਂ ਤੁਸੀਂ ਰਾਤੀ ਘਰ ਜਾਂਦੇ ਹੋ ਤੇ ਕੋਸ਼ਿਸ਼ ਕਰੋ ਕਿ ਤੁਹਾਡੇ ਬਾਲਾਂ 'ਚ ਫਿਕਸਰ ਲੱਗਿਆ ਹੁੰਦਾ ਹੈ ਤੁਹਾਡੇ ਬਾਲਾਂ 'ਚ ਸਪਰੇ ਬਹੁਤ ਕੁਛ ਸਪਰੇ ਸਪਰੇ ਲੱਗਿਆ ਹੁੰਦਾ ਹੈ ਤੇ ਤੁਸੀਂ ਪਹਿਲਾ ਕੰਮ ਤਾਂ ਇਹ ਕਰਨਾ ਹੈ ਜਾ ਕੇ ਕਿ ਆਪਣੇ ਬਾਲਾਂ ਨੂੰ ਧੋ ਲੈਣਾ ਧੋਣ ਤੋਂ ਬਾਅਦ ਕਿੰਨੀ ਦੇਰ ਲੱਗਦੀ ਹੈ ਥੋੜ੍ਹਾ ਜਿਹਾ ਆਇਲ ਫੜੋ ਜਦੋਂ ਬਾਲ ਸੁੱਕ ਜਾਣ ਤੁਹਾਡੇ ਤੇ ਥੋੜ੍ਹਾ ਜਿਹਾ ਆਇਲ ਆਪਣੇ ਬਾਲਾਂ 'ਚ ਨੋਟ ਡੇਲੀ ਬੇਸਿਸ ਲੇਕਿਨ ਇਹ ਕਿ 2 ਦਿਨਾਂ ਬਾਅਦ 3 ਦਿਨਾਂ ਬਾਅਦ ਆਪਣੀ ਰੂਟੀਨ ਬਣਾ ਲਓ ਕਿ ਤੁਸੀਂ ਬਾਲਾਂ 'ਚ ਤੇਲ ਜ਼ਰੂਰ ਲਗਾਉਣਾ ਹੈ ਇਹ ਗਲਤ ਮਿੱਥ ਹੈਗੀ ਹੈ ਕਿ ਸਾਡੀ ਸਕੈਲਪ ਜਿਹੜੀ ਹੈਗੀ ਹੈ ਇਹ ਵੀ ਤੁਸੀਂ ਡਿਬੇਟ ਕਹੋਗੇ ਲੋਕਾਂ ਦੇ ਨਾਲ ਮੇਰੀ ਬਹਿਸ ਵੀ ਹੋਈ ਕਹਿੰਦੇ ਨੇ ਸਾਡੀ ਸਕੈਲਪ ਆਇਲ ਪ੍ਰੋਡਿਊਸ ਕਰਦੀ ਹੈ ਸਾਡੇ ਬਾਲਾਂ ਨੂੰ ਆਇਲ ਦੀ ਜ਼ਰੂਰਤ ਨਹੀਂ ਹੈ ਇਹ ਬਿਲਕੁਲ ਗਲਤ ਮਿੱਥ ਹੈ ਸਾਡੇ ਬਾਲਾਂ ਨੂੰ ਸਾਡੇ ਸਕੈਲਪ ਨੂੰ ਵੀ ਜ਼ਰੂਰਤ ਹੈ ਠੀਕ ਹੈ ਔਰ ਉਹਦੀ ਜ਼ਰੂਰਤ ਇਸ ਲਈ ਵੀ ਵੱਧ ਜਾਂਦੀ ਹੈ ਮੇਰਾ ਖਿਆਲ ਹੈ ਕਿ ਜਦੋਂ ਅਸੀਂ ਹੁਣ ਐਸੀਆਂ ਕੈਮੀਕਲ ਵਾਲੀਆਂ ਪ੍ਰੋਡਕਟਸ ਯੂਜ਼ ਕਰ ਰਹੇ ਹਾਂ ਕਿਉਂਕਿ ਪਹਿਲੇ ਤੇ ਸ਼ੈਂਪੂਸ ਵਗੈਰਾ ਨਹੀਂ ਸਨ ਹੁੰਦੇ ਹੁਣ ਅਸੀਂ ਉਹ ਜਦੋਂ ਇਸਤੇਮਾਲ ਕਰਨੇ ਤੇ ਆਇਲ ਰਿੰਸ ਹੋ ਜਾਂਦਾ ਖਤਮ ਹੋ ਜਾਂਦਾ ਇਹਦੇ ਲਈ ਐਕਸਟਰਨਲ ਆਇਲ ਸਾਨੂੰ ਉਹਦੀ ਲੋੜ ਪੈਂਦੀ ਹੈ ਜ਼ਰੂਰੀ ਪੈਂਦੀ ਹੈ ਬਿਹਤਰੀਨ ਆਪਨੇ ਬਾਤ ਕਹੀ ਤੋ ਇੱਕ ਤੇ ਇਹਦੇ ਉੱਤੇ ਫੋਕਸ ਕਰੋ ਅੱਛਾ ਦੂਸਰਾ ਜਿਵੇਂ ਮੈਨੇ ਤੁਹਾਨੂੰ ਐਲੋਵੇਰਾ ਜੈਲ ਦਾ ਕਿਹਾ ਸੀ ਕਦੀ ਕਦਾ ਬਾਲਾਂ 'ਚ ਉਹਦਾ ਮਸਾਜ ਜ਼ਰੂਰ ਕਰ ਲਿਆ ਕਰੋ ਅੱਛਾ ਤੇ ਉਂਝ ਵੀ ਘਰ ਜਾ ਕੇ ਅੰਮਾ ਦੇ ਅੱਗੇ ਬਹਿ ਜਾਇਆ ਕਰੋ ਜ਼ਰੂਰੀ ਨਹੀਂ ਹੁੰਦਾ ਤੇਲ ਹੀ ਲਵਾਉਣਾ ਹੋਏ ਉਹਨਾਂ ਨੂੰ ਕਹੋ ਅੰਮਾ ਜ਼ਰਾ ਸਿਰ ਤੇ ਮਸਾਜ ਤੇ ਕਰਨਾ ਤੇ ਉਹਦੇ ਬਾਅਦ ਜਿਹੜੀ ਤੁਹਾਡੀ ਬਲੱਡ ਸਰਕੂਲੇਸ਼ਨ ਹੁੰਦੀ ਹੈ ਸਿਰ ਦੀ ਉਹ ਬੜੀ ਬਿਹਤਰੀਨ ਹੋ ਜਾਂਦੀ ਹੈ ਤੇ ਕੋਸ਼ਿਸ਼ ਕਰੋ ਕਿ ਹਫ਼ਤੇ 'ਚ ਇੱਕ ਦਿਨ ਆਪਣੇ ਵਾਸਤੇ ਰੱਖੋ
ਇਹ ਦੁਨੀਆ ਬੜੀ ਬੇਵਫਾ ਜੇ ਤੁਹਾਨੂੰ ਆਪਣਾ ਆਪ ਆਪੇ ਰੱਖਣਾ ਪਏਗਾ ਤੇ ਸੋਚਣਾ ਪਏਗਾ ਹਫਤੇ 'ਚ ਇੱਕ ਦਿਨ ਰੱਖੋ ਜਿਹਦੇ 'ਚ ਆਪਣੇ ਆਪ ਦੀ ਬਾਡੀ ਦੀ ਮਾਲਿਸ਼ ਕਰੋ ਸਿਰ ਦੀ ਮਾਲਿਸ਼ ਕਰੋ ਆਪਣੇ ਆਪ ਨੂੰ ਰਿਲੈਕਸ ਕਰੋ थैंक यू सो मच समन राशिद साहब कोशिश करेंगे वेखण वाले भी रिसीव दो ही कोशिश करेंगे कि हफ्ते च 7 दिन दई अपने आप नू एक दिन जाए एक दी गल होई सी एक ही बात है बड़ा वधिया लगा काफी इंफॉर्मेशन मिली फिर किसी प्रोग्राम च बांगे मजीद गल्लां बातां करांगे थैंक यू फॉर कमिंग इन द शो जी नाज़रीन वेला हो गया निकी जी ब्रेक दा ब्रेक अल जावांगे मुड़ के वापस आवांगे रहना साडे नाल है